पंथ निहारे कामनी लोचन भरी लै उसासा और ना पीजे पग ना खिसे हर दर्शन की आसा उडोरा कागा कारे बेग मिलीजे अपने राम प्यारे रहो कह कबीर जीवन पद कारण हर की भक्ति करीजे एक आधार नाम नारायण रसना राम रवीजे पंथ निहारे कामनी लोचन भरी लै उसासा जिवें एक लड़की है ਉਹਦੀ ਬਰਾਤ ਆਉਣ ਵਾਲੀ ਹੈ ਸਹੁਰੇ ਲੈ ਜਾਣ ਨੂੰ ਉਹਦੇ ਅੱਖਾਂ ਦੇ ਵਿੱਚ ਕੀ ਹੈ ਵੀ ਮੈਂ ਹੁਣ ਘੜੀ ਕਦ ਕਿਹੜੀ ਘੜੀ ਮੈਂ ਇੱਥੋਂ ਚਲੀ ਜਾਣਾ ਇਵੇਂ ਗੁਰਮੁਖ ਜਿਨ੍ਹਾਂ ਨੇ ਮਨ ਨੂੰ ਮਨੋਂ ਨਹੀਂ ਨਾ ਵਿਸਾਰਿਆ ਉਹਨਾਂ ਦਾ ਇਹੀ ਹਾਲ ਹੁੰਦਾ ਜਿਨ੍ਹਾਂ ਨੇ ਮਰਨਾ ਮਨੋਂ ਨਹੀਂ ਵਿਸਾਰਿਆ ਉਹਨਾਂ ਦਾ ਇਹੀ ਹੈ ਕਿਹੜੀ ਘੜੀ ਇੱਥੋਂ ਦੂਆ ਸਾਹ ਆਉਣਾ ਕਿ ਨਹੀਂ ਆਉਣਾ ਇਹੋ ਜਿਹੀ ਅਵਸਥਾ ਹੁੰਦੀ ਉਹਨਾਂ ਦੀ ਪੰਥ ਨਿਹਾਰੇ ਕਾਮਣੀ ਉਹ ਰਸਤਾ ਦੇਖ ਰਹੀ ਹੈ ਜਿਹੜੇ ਨਾ ਜਾਣ ਲੋਚਨ ਭਰੀ ਰਹੇ ਸਾਸਾ ਹਰ ਵਕਤ ਉਹਦੇ ਅੱਖਾਂ 'ਚ ਜਾਣ ਦੀ ਤਿਆਰੀ ਹੈ ਹਰ ਵਕਤ ਛੱਡਣ ਦੀ ਤਿਆਰੀ ਹੈ ਸਰੀਰ ਨੂੰ ਕਾਮਣੀ ਕੌਣ ਹੈ ਕਾਮਣੀ ਕਿਹਨੂੰ ਕਿਹਾ ਹੈ ਸਾਵਨ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ ਕਾਮਣੀ ਉਹ ਹੈ ਜਿਹਨੂੰ ਨਾਮ ਦਾ ਰਸ ਅੰਦਰ ਪ੍ਰਗਟ ਹੈ ਸਾਵਣੀ ਜੋ ਉਹਦਾ ਹੀ ਰੂਪ ਹੋ ਗਈ ਲਾਲ ਰੱਤੀ ਲਾਲੀ ਪਈ ਜਿਹੜੀ ਲਾਲ ਰੱਤੀ ਲਾਲੀ ਪਈ ਲਾਲੀ ਮੇਰੇ ਲਾਲ ਕੀ ਜਿਹਨੂੰ ਨਾਮ ਦਾ ਰੰਗ ਚੜ ਗਿਆ ਉਹ ਕਾਮਣੀ ਹੈ ਉਹ ਆਤਮਾ ਕਾਮਣੀ ਹੈ ਜਿਹਦੇ ਅੰਦਰ ਕਾਮਨਾ ਜਾਣਦੀ ਇੱਛਾ ਮਲਾਪ ਦੀ ਇੱਛਾ ਹੈ ਲੋਚਨ ਪਈ ਲੈ ਅਸਾਸਾ ਉਹ ਤਾਂ ਹਰ ਵਕਤ ਉਹਦੇ ਅੰਦਰ ਇੱਛਾ ਹੈ ਇੱਕ ਪੈਰ ਉਹਦਾ ਇੱਕੋ ਹੀ ਪੈਰ ਪਿੱਛੇ ਹੈ ਇੱਕ ਤਾਂ ਪਹਿਲਾਂ ਹੀ ਅੱਗੇ ਰੱਖਿਆ ਹੋਇਆ ਉਹ ਤਾਂ ਪਹਿਲਾਂ ਇੱਕ ਪੈਰ ਅੱਗੇ ਹੁਕਮ ਹੋਇਆ ਉਹ ਜਿਵੇਂ ਹੁੰਦਾ ਨਾ ਦੌੜ ਲਾਉਣ ਵਾਲੇ ਬਿਸਲ ਵੱਜੀ ਆ ਛੂਟ ਲਾ ਦਿੰਦੇ ਨੇ ਉਹ ਤਾਂ ਪਹਿਲਾਂ ਹੀ ਤਿਆਰ ਹੁੰਦੇ ਨੇ ਉਹ ਤਾਂ ਤਿਆਰ ਨੇ ਉਹਨੂੰ ਪਤਾ ਜਿਹਦਾ ਪੈਰ ਪਹਿਲਾਂ ਚੱਕਿਆ ਗਿਆ ਪਹਿਲਾਂ ਪਹੁੰਚੂ ਉਹ ਤਾਂ ਐਂ ਤਿਆਰ ਹੈ ਜਿਵੇਂ ਘੋੜੇ ਰੇਸ ਤੇ ਤਿਆਰ ਹੁੰਦੇ ਨੇ ਖੜੇ ਉਰ ਨਾ ਭਿੱਜੇ ਪੱਗ ਨਾ ਖਿਸੇ ਹਰ ਦਰਸ਼ਨ ਕੀ ਆਸਾ ਉਹਦਾ ਹਿਰਦਾ ਭਿੱਜਦਾ ਹੀ ਨਹੀਂ ਹੈ ਮਾਇਆ ਨਾਲ ਮਾਇਆ ਦਾ ਅਸਰ ਨਹੀਂ ਹੋ ਰਿਹਾ ਉਹਦੇ ਤੇ ਮਾਇਆ ਦਾ ਨਹੀਂ ਅਸਰ ਹੋ ਰਿਹਾ ਪੱਗ ਪਿੱਛੇ ਨੂੰ ਨਹੀਂ ਪੈਰ ਪਿੱਛੇ ਨੂੰ ਨਹੀਂ ਖਿਸਕਦਾ ਪੈਰ ਤਾਂ ਉੱਥੇ ਹੀ ਹੈ ਪੈਰ ਪਿਛਲਾ ਨਹੀਂ ਪਿੱਛੇ ਦੀ ਸਲਾਹ ਨਹੀਂ ਹੈ ਉਹ ਨਹੀਂ ਹੈਗੀ ਸਦੀ ਦਾ ਸੰਚੇ ਭਾਂਡਾ ਉਹਦਾ ਭਾਂਡਿਆਂ ਧਿਆਨ ਨਹੀਂ ਹੈ ਵੀ ਉਹ ਕੌਲੀ ਉੱਥੇ ਟਿਕਾ ਕੇ ਰੱਖਦਾ ਵੀ ਤੈਂ ਮੁੜ ਕੇ ਹੁਣ ਉਹਦਾ ਪਿੱਛੇ ਖਿਆਲ ਨਹੀਂ ਹੈ ਪਿੱਛੇ ਨੂੰ ਨਹੀਂ ਖਿਸਕਦੀ ਪਿੱਛੇ ਦਾ ਖਿਆਲ ਹੀ ਨਹੀਂ ਹੈ ਛੱਡਿਆ ਹੋਇਆ ਉਹ ਨਾ ਭੇਜਿਆ ਪੱਗ ਨਾ ਖਿਸਾ ਪੈਰ ਪਿੱਛੇ ਨਹੀਂ ਹਟਦਾ ਹਰ ਦਰਸ਼ਨ ਕੀ ਆਸ ਹਰ ਦਰਸ਼ਨ ਕੀ ਆਸ ਅੱਗੇ ਨੂੰ ਉਹ ਤਾਂ ਤਿਆਰ ਹੈ ਦਰਸ਼ਨ ਕੀ ਆਸ ਹੈ ਉਡੋ ਨਾ ਕਾਗਾ ਕਾਰੇ ਬੇਗ ਮਲੀਜੇ ਆਪਣੇ ਰਾਮ ਪਿਆਰੇ ਹਾਂ ਉਹਨੇ ਹੁਣ ਮਨ ਨੂੰ ਕਹਿ ਰਹੀ ਹੈ ਵੀ ਦੇਖੀ ਹੁਣ ਨਾ ਉੱਡ ਜੀ ਇੱਥੇ ਟਿਕਿਆ ਰਹਿ ਜੇ ਤੂੰ ਉੱਡ ਗਿਆ ਇੱਧਰ ਸਿਟੀ ਵੱਜ ਗਈ ਨਾ ਆਪਾਂ ਪਿੱਛੇ ਰਹਿ ਜਾਣਾ ਹੁਣ ਉਹਨਾਂ ਦਾ ਗੱਡੀ ਆ ਜਾਵੇ ਉਹਨਾਂ ਜਵਾਕ ਸਟੇਸ਼ਨ ਤੋਂ ਪਰੇ ਚਲੇ ਜਾਵੇ ਭੱਜ ਕੇ ਇੱਕ ਆਪਾਂ ਤਾਂ ਗੱਡੀ ਨਹੀਂ ਚੜ ਸਕਦੇ ਨਾ ਫਿਰ ਜਵਾਕ ਭੱਜ ਗਿਆ ਉਹ ਤਾਂ ਹੱਥ ਫੜ ਕੇ ਰੱਖਦੇ ਜਵਾਕ ਦਾ ਵੀ ਇੱਧਰ ਨਹੀਂ ਚਲੇ ਜਾਈ ਗੱਡੀ ਨੇ ਆ ਕੇ ਇੱਕੋ ਮਿੰਟ ਰੋਕਣਾ ਮਾਨੂ ਕਹਿ ਹੁਣ ਨਾ ਦੌੜ ਜੀ ਕਿਤੇ ਆਓ ਕਾਕਾ ਕਾਰੇ ਬੇਗ ਮਿਲੀਜੇ ਆਪਣੇ ਰਾਮ ਪਿਆਰੇ ਰਾਮ ਪਿਆਰੇ ਨੂੰ ਮਿਲਣਾ ਟ੍ਰੇਨ ਆਉਣ ਵਾਲੀ ਹੈ ਫਟਾਫਟ ਜਦੇ ਚੜ੍ਹਨਾ ਪੈਣਾ ਨਹੀਂ ਰਹਿ ਜਾਏਗਾ ਤੂੰ ਪਿੱਛੇ ਹੀ ਜੇ ਤੂੰ ਰਹਿ ਗਿਆ ਤਾਂ ਅਸੀਂ ਰਹਿ ਗਏ ਜਵਾਕ ਰਹਿ ਗਿਆ ਸਟੇਸ਼ਨ ਤੇ ਛੱਡ ਕੇ ਮਾਪੇ ਕਿਵੇਂ ਚੜ੍ਹ ਜਾਣਗੇ ਉਹਨੂੰ ਉਹ ਤਾਂ ਉੱਥੇ ਹੀ ਰਹਿਣਗੇ ਜਦ ਗੱਡੀ ਫੇਰ ਆਊ ਦੇਖੀ ਜਾਊ ਉੱਟਾ ਅਗਲੇ ਜਨਮ ਦੀ ਗੱਲ ਹੋ ਗਈ ਫਿਰ ਇੱਥੇ ਤਾਂ ਮਨ ਉਡਾਰੀਆਂ ਮਾਰਦੇ ਨੇ ਸਾਰਿਆਂ ਦੇ ਉਹ ਵੀਰ ਸਿੰਘ ਦਾ ਮਨ ਇਹੋ ਜਿਹਾ ਸੀ ਕਾਲਾ ਮਨ ਉਹ ਤਾਂ ਉੱਡਦਾ ਸੀ ਵੀਰ ਸਿੰਘ ਗਾਈ ਜਾਂਦੇ ਨੇ ਕਿਹੜਾ ਆਦਮੀ ਹੈ ਕਵੀ ਜੀ ਦਾ ਮਨ ਉਡਾਰੀ ਨਾ ਮਾਰਦਾ ਹੋਵੇ ਭਾਈ ਵੀਰ ਸਿੰਘ ਆਹੋ ਜਿਹੜਾ ਕਵੀ ਆ ਉਹਦਾ ਮਨ ਉੱਡਦਾ ਭਾਈ ਗੁਰਦਾਸ ਦਾ ਮਨ ਉੱਡਦਾ ਭਾਈ ਗੁਰਦਾਸ ਨੇ ਨਹੀਂ ਲਿਖਿਆ ਉਹਦਾ ਕਵੀਆਂ ਦੇ ਮਨ ਨਹੀਂ ਖੜਦੇ ਹੁੰਦੇ ਉੱਡਦੇ ਹੁੰਦੇ ਨੇ ਉਹ ਕਹਿੰਦੇ ਉੱਡ ਕਾਲੇ ਮਨ ਨੂੰ ਕਿਹਾ ਤੂੰ ਉੱਡਣਾ
ਉਡਾਰੀ ਨਾ ਮਾਰ, ਉਡਾਰੀ ਤਾਂ ਵਰਜਿਆ ਹੋਇਆ ਉਹਨਾਂ ਦੇ ਮਨ ਉੱਡਦੇ ਨੇ ਕਵੀ ਨੇ। ਜੇ ਇਹਨਾਂ ਗੱਲਾਂ ਦਾ ਗਿਆਨ ਹੁੰਦਾ ਤਾਂ ਗੁਰਬਾਣੀ ਦੀ ਸਮਝ ਨਾ ਆ ਜਾਂਦੀ, ਗੁਰਬਾਣੀ ਦੀ ਸਮਝ ਤਾਂ ਹੀ ਨਹੀਂ ਆਈ। ਇਹ ਕਾਲੇ ਕੌਂ ਦੀ ਮਗਰ ਲੱਗੇ ਤੇ ਵੀਰ ਸਿੰਘ ਵਰਗਿਆਂ ਦੀ, ਉਹ ਤਾਂ ਕਾਲੇ ਕੌਂ ਤੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਮਗਰ, ਉਹਦਾ ਗੁਰਮਤ ਵਿਰੋਧ ਹੈ ਸਭ ਕੁਛ, ਤਾਂ ਕਾਲੇ ਕੌਂ ਦੀ ਉਡਾਰੀ ਹੈ। ਮਨਮੁਖ ਮਨਮੁਖਤਾ ਹੈ ਸਾਰੀ ਉਹਦੇ ਵਿੱਚ, ਉਹਨੂੰ ਬਣਾਤਾ ਕੁੰਜੀ, ਗੁਰਬਾਣੀ ਬਣ ਗਈ ਜਿੰਦਾ। ਅਕਲ ਦਾ ਜਿੰਦਾ ਫਿਰ ਕੌਣ ਖੋਲਦਾ? ਉਹ ਗੁਰਬਾਣੀ ਦਾ ਕੁੰਜੀ ਹੈ, ਇਹਨੂੰ ਜਿੰਦਾ ਬਣਾਤਾ। ਇਹ ਅਕਲ ਦਾ ਜਿਹੜਾ ਜਿੰਦਾ ਲੱਗਿਆ ਹੋਇਆ ਨਾ, ਇਹਨਾਂ ਦੇ ਜਿਹੜਾ ਪੈਰਾਂ ਨੂੰ ਨਿਉੜ ਲੱਗਿਆ ਹੋਇਆ, ਉਹਦੇ ਉਹਦੀ ਕੁੰਜੀ ਹੈ। ਕੁੰਜੀ ਨੂੰ ਜਿੰਦਾ ਬਣਾਤਾ, ਵਾਹ, ਉਹਨੂੰ ਬਣਾਤਾ ਕੁੰਜੀ, ਜਿੰਦੇ ਨੂੰ ਕੁੰਜੀ ਬਣਾਤਾ, ਫਿਰ ਜਿੰਦਾ ਖੁੱਲੇ। ਚਲੋ ਠੀਕ ਆ, ਕੁੰਜੀ ਤੁਹਾਡੇ ਕੋਲ ਸੀ, ਇਹ ਜਿੰਦਾ ਸੀ, ਖੁੱਲੀ ਕਿਉਂ ਨਾ ਫਿਰ ਇਹ ਤੋਂ ਉੱਤੇ ਗੁਰਬਾਣੀ ਦੀ, ਗੁਰਬਾਣੀ ਦੇ ਭੇਦ ਖੁੱਲੇ ਕਿਉਂ ਨਾ? ਕੁੰਜੀ ਵੀ ਤੁਹਾਡੇ ਕੋਲ ਹੈ, ਜਿੰਦਾ ਵੀ ਖੁੱਲਿਆ ਤੁਹਾਤੇ ਨਹੀਂ। ਸਭ ਬਲੈਕਮੇਲਿੰਗ ਸੀ, ਝੂਠ ਸੀ, ਕਪਟੀ ਆਦਮੀਆਂ ਨੇ ਪ੍ਰਚਾਰ ਕੀਤਾ ਹੋਇਆ। ਜਿੰਨੇ ਬੰਦੇ ਬਾਰਾਂ ਦਾ ਜਿਨ੍ਹਾਂ ਨੇ ਲੈ ਪ੍ਰਚਾਰ ਕੀਤਾ, ਸਾਰੇ ਕਪਟੀ ਨੇ, ਹੁਣ ਵੀ ਉਹ ਕਪਟੀ ਨੇ ਜਿਹੜੇ ਪ੍ਰਚਾਰ ਕਰਦੇ ਨੇ। ਪਤਾ ਉਹਨਾਂ ਨੂੰ ਬਾਰਾਂ ਦਾ, ਪਰ ਬਾਰਾਂ ਦੇ ਸਵਾਰਾਂ ਦੇ ਪੱਲੇ ਹੀ ਕੱਖ ਨਹੀਂ। ਛੱਡ ਕੇ ਤਾਂ ਉਹਨਾਂ ਦੀ ਦੁਕਾਨਦਾਰੀ ਖੜਦੀ ਹੈ, ਮਿਸਰੀ ਵਾਲਿਆਂ ਕੋਲ ਕੱਖ ਵੀ ਨਹੀਂ ਬਾਰਾਂ ਦੇ ਸਵਾ। ਉਹਨਾਂ ਦਾ ਕਾਲਜ ਬੰਦ ਹੋ ਜਾਣਗੇ, ਉਹ ਤਾਂ ਰੋਟੀ ਰੋਜੀ ਦਾ ਢਾਂਸ ਕੀਤਾ ਹੋਇਆ ਉਹਨਾਂ ਦਾ, ਕੀ ਉਹਨਾਂ ਨੇ ਲੈਣਾ ਗੁਰਮਤ? ਉਹਦਾ ਰੋਟੀ ਲੱਗੇ ਹੋਏ ਨੇ ਵਿਚਾਰੇ, ਉਹਨਾਂ ਨੂੰ ਵੀ ਰੋਟੀ ਲਾਉਂਦੇ ਨੇ ਮੁੰਡਿਆਂ ਨੂੰ, ਹੋਰ ਕੀ ਕਰਦੇ ਨੇ ਉਹ? ਮਾੜੇ ਮੋਟੇ ਗ੍ਰੰਥੀ ਜੇ ਬਣਾ ਦਿੰਦੇ ਨੇ, ਰੋਟੀ ਜੋਗੇ ਕਰ ਦਿੰਦੇ ਨੇ। ਇਹ ਤਾਂ ਦੁਨਿਆਵੀ ਗੱਲਾਂ ਨੇ ਸਾਰੀਆਂ ਹੀ, ਜਿਵੇਂ ਦੂਏ ਸਕੂਲ ਕਾਲਜ ਨੇ ਰੋਟੀ ਰੋਜੀ ਵਾਲੇ, ਇਹ ਤਾਂ ਇਹ ਗੱਲਾਂ ਨੇ ਸੰਸਾਰੀ। ਗੁਰਬਾਣੀ ਦੀ ਗੱਲ ਕਿੱਥੇ, ਉਹ ਕਿੱਥੇ? ਉਹਦਾ ਟੈਂ ਟੈਂ ਰਾਮ ਰਾਮ ਨਹੀਂ ਹੈ। ਉਹ ਜਿਹੜੀ ਪੜ੍ਹਾਉਂਦੇ ਨੇ ਨਾ ਗੁਰਦਾਸ ਦੀਆਂ ਵਾਰਾਂ, ਜੋ ਟੈਂ ਟੈਂ ਹੈ ਰਾਮ ਰਾਮ ਨਹੀਂ, ਇਹ ਰਾਮ ਰਾਮ ਹੈ, ਉਹ ਟੈਂ ਟੈਂ। ਇਹ ਹਰ ਕੀ ਕਥਾ, ਉੱਥੇ ਕਥਾ ਦੱਸੋ, ਇੱਥੇ ਜਿਵੇਂ ਕਥਾ ਚੱਲਦੀ, ਉੱਥੇ ਦਿਖਾਓ ਕੀ ਚੱਲਿਆ, ਕਥਾ ਕਿੱਥੇ ਚੱਲਦੀ? ਕੁਛ ਵੀ ਨਹੀਂ, ਉਹਦਾ ਅੱਲ ਪਟੱਲੀਆਂ ਗੱਲਾਂ ਮਾਰੀਆਂ ਹੋਈਆਂ ਨੇ। ਕੋਈ ਇੱਧਰ ਨੂੰ ਮਾਰਦਾ ਤੀਰ, ਕੋਈ ਉੱਧਰ ਨੂੰ ਮਾਰਦਾ, ਕੋਈ ਉੱਧਰ ਨੂੰ ਮਾਰਦਾ, ਕੋਈ ਉੱਧਰ ਨੂੰ ਮਾਰਦਾ, ਗੁਰਮਤ ਤੋਂ ਖਿਲਾਫ। ਹਾਂਜੀ, ਕਹਿ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤੀ ਕਰੀਜੇ। ਜੀਵਨ ਪਦ ਕਾਰਨ, ਜੀਵਨ ਪਦ ਦੀ ਉੱਥੇ ਵਿਧੀ ਦੱਸਣ ਕਿੱਥੇ ਦੱਸੀ ਹੈ? ਕਿਹੜੀ ਪੌੜੀ ਚ ਵਿਧੀ ਹੈ ਜੀਵਨ ਪਦ ਦੀ ਉੱਥੇ ਦੱਸੀ? ਹਰ ਕੀ ਭਗਤ ਕਰੀਜੇ, ਜੀਵਨ ਪਦ ਕਾਰਨ, ਸੱਚ ਜੀਵਨ ਪਦ ਕਾਰਨ ਹਰ ਕੀ ਭਗਤ ਕਰੋ, ਹਰ ਕੀ ਭਗਤ ਕਰੀਜੇ। ਹਰ ਕੀ ਭਗਤੀ ਕਰਨੀ ਹੈ? ਹਰ ਕੀ ਭਗਤੀ ਕੀ ਹੈ? ਹਰ ਦਾ ਭਗਤ ਬਣਨਾ, ਹਰ ਦੀ ਆਗਿਆ ਚੱਲਣਾ, ਅੰਤਰਾਤਮਾ ਦੀ ਜਿਹੜੀ ਹੈ ਨਾ ਆਗਿਆ, ਉਹਦੇ ਵਿੱਚ ਚੱਲਣਾ। ਮਨ ਦੀ ਮਰਜ਼ੀ ਤਿਆਗਣੀ ਹੈ, ਆਪਣੀ ਮਰਜ਼ੀ ਨਾਲ ਨਹੀਂ ਚੱਲਣਾ। ਗੁਰਬਾਣੀ ਹਰ ਕੀ ਭਗਤੀ ਹੋਈ ਹੈ, ਹਰ ਕੀ ਕਥਾ ਹੀ ਹੈ, ਇਹ ਹਰ ਕੀ ਕਥਾ ਹੈ, ਹਰ ਕੀ ਉਹ ਭਗਤੀ ਹੈ। ਇਹਨੂੰ ਸਮਝਣਾ ਗੁਰਬਾਣੀ ਨੂੰ, ਗੁਰ ਕੀ ਮਤ ਲੈਣੀ ਹਰ ਕੀ ਭਗਤੀ ਹੈ, ਇਹ ਮਤ ਲੈ ਲਓ। ਇਹ ਮਤ ਬਿਨਾਂ ਹਰ ਕੀ ਭਗਤੀ ਹੋਣੀ ਹੋਈ ਨਹੀਂ। ਹਰ ਕੀ ਭਗਤੀ ਕਰਨ ਵਾਸਤੇ ਗੁਰ ਕੀ ਮਤ ਲੈਣੀ ਪਊਗੀ। ਭਾਣੇ ਵਿੱਚ ਚੱਲਣਾ ਹਰ ਕੀ ਭਗਤੀ ਹੈ, ਭਾਣੇ ਨੂੰ ਪਛਾਣਨ ਵਾਸਤੇ ਗੁਰ ਕੀ ਮਤ ਲੈਣੀ ਪੈਣੀ ਹੈ, ਗੁਰਬਾਣੀ ਸਮਝਣੀ ਪੈਣੀ ਹੈ। ਭਾਣਾ ਪਛਾਣਨ ਵਾਸਤੇ ਗੁਰਬਾਣੀ ਸਮਝਣੀ ਪੈਣੀ ਹੈ। ਲੋਭ ਤਿਆਗਣ ਵਾਸਤੇ, ਕਿਉਂ ਨਹੀਂ ਤਿਆਗ ਹੁੰਦਾ? ਮਨ ਨੂੰ ਮਨਾਉਣ ਵਾਸਤੇ ਗੁਰ ਕੀ ਮਤ ਲੈਣੀ ਪੈਣੀ। ਪਹਿਲਾਂ ਤਾਂ ਮਨੇ ਨਹੀਂ ਮਰਦਾ ਭਗਤੀ ਨੂੰ, ਮਨੇ ਨਹੀਂ ਮੰਨ ਰਿਹਾ, ਪਹਿਲਾਂ ਮਨ ਨੂੰ ਤਾਂ ਬਣਾ ਲਓ ਭਗਤੀ ਕਰਨ ਨੂੰ। ਮਨ ਤਾਂ ਗੁਰਦੁਆਰੇ ਬੈਠ ਕੇ ਬਾਣੀ ਨਹੀਂ ਸੁਣਨ ਬਣਦਾ, ਉੱਧਰ ਉਹ ਬੋਲ ਰਿਹਾ ਮਨ ਕਿਤੇ, ਆਪਣਾ ਤਾਣਾ ਬਾਣਾ ਹੋਰ ਕਿਤੇ ਬਣ ਰਿਹਾ। ਹਾਂਜੀ, ਕਹਿ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤੀ ਕਰੀਜੇ। ਜੀਵਨ ਪਦ ਜੇ ਚਾਹੀਦਾ ਤਾਂ ਹਰ ਕੀ ਭਗਤ ਕਰੋ। ਏਕ ਆਧਾਰ ਨਾਮ ਨਾਰਾਇਣ ਰਸਨਾ ਰਾਮ ਰਵੀਜੇ। ਏਕ ਆਧਾਰ ਨਾਮ ਨਾਰਾਇਣ ਰਸਨਾ ਰਾਮ ਰਵੀਜੇ, ਨਾਮ ਹੈ ਜੋ ਉਹ ਨਾਰਾਇਣ। ਨਾਰਾਇਣ ਕਿੱਥੇ? ਜਿੱਥੇ ਨਾਮ ਹੁੰਦਾ ਹਨੇਰਾ ਹੁੰਦਾ ਹੀ ਨਹੀਂ ਉੱਥੇ। ਜਿੱਥੇ ਨਾਮ ਹੋਊਗਾ ਹਨੇਰਾ ਹੁੰਦਾ ਹੀ ਨਹੀਂ, ਹਨੇਰਾ ਲਾਉਂਦੀ ਉੱਥੇ ਕੋਈ ਚੀਜ਼ ਹੁੰਦੀ ਹੋਈ ਰਹਿੰਦੀ ਹੋਈ ਨਹੀਂ।
ਸ਼ੰਕਾ ਨਾਮ ਦੀ ਕੋਈ ਚੀਜ਼ ਹੁੰਦੀ ਹੋਈ ਨਹੀਂ। ਬਸ ਜੇ ਤੇ ਵਾਹਿਗੁਰੂ ਇੱਕ ਵਾਰ ਕਹੇ ਤੇ ਜੇ ਹਨੇਰਾ ਸਾਰਾ ਹੀ ਗਿਆਨ ਹੋ ਗਿਆ ਤਿੰਨ ਲੋਕ ਦਾ, ਫਿਰ ਨਾਮ ਹੈ। ਜੇ ਤਿੰਨ ਲੋਕ ਦਾ ਗਿਆਨ ਨਹੀਂ ਹੋਇਆ ਉਹਨਾਂ ਨੂੰ ਵਾਹਿਗੁਰੂ ਕਹੇ ਤੇ, ਫਿਰ ਉਹ ਨਾਮ ਨਹੀਂ ਹੈ। ਜੇ ਪਰਮ ਦਾ ਨਾਸ ਨਹੀਂ ਹੋਇਆ ਤਾਂ ਨਾਮ ਨਹੀਂ ਹੈ। ਪਰਮ ਦਾ ਨਾਸ ਕਰਦਾ ਨਾਮ ਗੁਰਪ੍ਰਸਾਦ, ਪਰਮ ਕਾ ਨਾਸ ਨਾਰਾਇਣ ਪਰਮ ਦਾ ਨਾਸ ਕਰਦਾ। ਰਹਿਣ ਮਤਲਬ ਹੁੰਦਾ ਹਨੇਰਾ, ਰਾਤ, ਰਹਿਣ ਦਾ ਹੁੰਦਾ ਰਾਤ, ਰਾਤ ਦਾ ਹੁੰਦਾ ਹਨੇਰਾ। ਆਹ ਰਾਤ ਸੁਪਨਾ ਜਿਹੜਾ ਹੈ ਨਾ, ਸੁਪਨਾ ਸੁਪਨਾ ਹੀ ਨਹੀਂ ਰਹਿੰਦਾ, ਦਿਨ ਚੜਿਆ ਹੁੰਦਾ, ਸੂਰਜ ਨਿਕਲਿਆ ਹੁੰਦਾ, ਹਨੇਰਾ ਦੂਰ ਹੋ ਜਾਂਦਾ। ਨਾਮ ਜਾ ਪ੍ਰਗਟ ਹੁੰਦਾ ਉਹਦੇ ਭਾਨ ਜਬ ਚੀਨਾ, ਨਾਮ ਨਹੀਂ ਹਨੇਰਾ ਰਹਿਣ ਦਿੰਦਾ। ਜਿਹੜਾ ਇਹ ਨਾਮ ਜਪਦੇ ਨੇ ਸਾਰਾ ਹਨੇਰੇ ਵਾਲਾ ਹੀ ਹੈ, ਹਨੇਰਾ ਹੀ ਰੱਖਦਾ, ਇਹ ਚਾਨਣ ਹੋਣ ਹੀ ਨਹੀਂ ਦਿੰਦਾ ਨਾਮ ਜਿਹੜਾ ਇਹ ਜਪਦੇ ਨੇ। ਦੂਜੀਆਂ ਮੱਤਾਂ ਵਾਲਾ ਨਾਮ ਚਾਨਣ ਹੋਣ ਹੀ ਨਹੀਂ ਦਿੰਦਾ। ਜੇ ਨਾਮ ਹੈ ਡੁਪਲੀਕੇਟ ਹੈ ਨਾ, ਡੁਪਲੀਕੇਟ ਨਾਮ ਹੈ, ਇਸ ਕਰਕੇ ਨਹੀਂ ਚਾਨਣ ਹੁੰਦਾ। ਜਿਹੜਾ ਨਾਮ ਗੁਰਮਤ ਦਾ ਉਹਦਾ ਚਾਨਣ ਹੁੰਦਾ। ਨਾਮ ਕੀ ਹੈ? ਨਾਮ ਦੀਵਾ, ਨਾਮ ਤਾਂ ਦੀਵਾ ਦੀਵਾ ਚਾਨਣਾ ਹੀ ਕਰਦਾ ਹੁੰਦਾ। ਗੁਰਬਾਣੀ 'ਚ ਨਾਮ ਸਮਾਇਆ ਹੋਇਆ, ਗੁਰਬਾਣੀ ਇਸ ਜਗ ਮੈਂ ਚਾਨਣ, ਗੁਰਬਾਣੀ ਉਹ ਚਾਨਣ ਕਰੀ ਜਾਂਦੀ ਆ ਜੋ ਨਾਮ ਸਮਾਇਆ ਹੋਈ ਆ। ਨਿਹਰਾ ਨਾਮ ਤਾਂ ਹੈ ਨਹੀਂ ਇਹਦੇ ਵਿੱਚ, ਇਹਦੇ ਤਾਂ ਨਾਮ ਸਮਾਇਆ ਹੋਇਆ ਜਿਵੇਂ ਦੁੱਧ ਵਿੱਚ ਘਿਓ ਸਮਾਇਆ ਹੋਇਆ। ਦੁੱਧ ਨਾਲ ਵੀ ਜੇ ਸਿਰ ਧੋਲੀਏ ਚਿਕਨਾ ਹੋ ਜਾਂਦਾ, ਦੁੱਧ ਨਾਲ ਵੀ ਹੱਥ ਧੋਲੀਏ ਹੱਥ ਚਿਕਨੇ ਹੋ ਜਾਂਦੇ ਨੇ। ਅਜੇ ਘਿਓ ਤਾਂ ਉਹਦੇ ਵਿੱਚ ਸਮਾਇਆ ਹੋਇਆ ਹੀ ਆ ਨਾ, ਸਿੱਧਾ ਘਿਓ ਕੀ ਕਰੂਗਾ ਫਿਰ, ਸਿੱਧਾ ਘਿਓ ਕੀ ਕਰੂਗਾ ਜਦ ਉਹ ਦੁੱਧ ਨਾਲ ਜਿਹੜਾ ਪਾਇਆ ਉਹਦੇ ਨਾਲ ਹੱਥ ਚਿਕਨੇ ਹੋ ਜਾਂਦੇ ਨੇ। ਗੁਰਬਾਣੀ ਉਹ ਹੀ ਚਾਨਣ ਕਰ ਦਿੰਦੀ ਹੈ ਜਗ ਦੇ ਵਿੱਚ, ਅਤੇ ਜਿਹਦਾ ਨਾਮ ਸਿੱਧਾ ਹੀ ਆਊਗਾ ਫਿਰ ਉਹ ਚਾਨਣ ਕਿੰਨਾ ਕਰੂਗਾ। ਉਹ ਨਾਰਾਇਣ ਹੈ, ਉਹ ਨਹੀਂ ਹਨੇਰਾ ਛੱਡਦਾ ਬਿਲਕੁਲ ਵੀ।